कि अपनी यूथ अपना कंट्री छड़ के बाहर जाके सैटल होने के बारे सोचने लग जाते और बहुत छोटी उम्र के ही उन्होंने मन में यह गल आ जाती है कि असी बाहर जाना कैनेडा जाना उ जाके सैटल होना है। बच्चे जो बाहर जा रहे हैं ब्रेन ड्रेन हो रहे हैं, साढ़े बहुत जो इंटेलिजेंट के अच्छे बच्चे हैं वो सारे बाहर जा रहे हैं। विवेच जाने का मेन कारण यह है कि जो पंजाब एक अमीर सूबा है, लोगों को रिसोर्सिज हैं कि वो नशा खरीद सकते। जिला कानूनी सेवा अथॉरिटी के वालों कानूनी जागरूकता सेमिनार का आयोजन मानयोग कार्यकारी चेयरमैन श्री गुरमेज सिंह संधवालिया जज पंजाब हरियाणा हाईकोर्ट चंडीगढ़ जी दी हदायतों के मुताबिक श्री राजकुमार मानयोग जिला सैशन जज समेत चेयरमैन जिला कानूनी सेवा अथॉरिटी श्री मुक्तसर साहब जी की अगुवाई हेठ श्रीमती हरप्रीत कौर CGM सकत्र जिला कानूनी सेवा अथॉरिटी के वालों सेंट सारा कॉलेज ऑफ एजुकेशन फिरोजपुर रोड जिला श्री मुक्तसर साहब विखे युवा संवाद इंडिया प्रोग्राम करवाया गया, जिस 18 साल तो लेकर 25 साल की उम्र तक के नौजवानों के वालों हिस्सा लिया गया। इस मौके से मानयोग सकत्र साहब के वालों भारत विकास संबंधी युवा पीढ़ी के रोल बारे भी जानू करवाया गया। इस तो अलावा विद्यार्थियों नू पॉक्सो एक्ट अते नालसा दी वक्ख-वक्ख स्कीमां संबंधी जानकारी दी गई। आप जो स्कूल के स्टाफ नू भी सैक्सुअल हरासमेंट संबंधी जागरूक किया गया। इस मौके ते मानव फाउंडेशन के चेयरमैन डॉक्टर नरेश पूर्वी एजुकेशन प्रिंसीपल डॉक्टर संदीप सिंह कटारिया नेहरू युवा केंद्र सकत्र मिस कोमल निगम अते नर्सिंग कॉलेज के प्रिंसीपल मिस रमनदीप कौर भी विशेष तौर पर हाजिर रहे। इस तो अलावा मैडम हरप्रीत कौर ने दसिया कि वह जिला कचहरी कंपलैक्स श्री मुक्तसर साहब विखे आ के कानूनी सहायता भी लै सकते हैं। इस मौके से जिला बाल सुरक्षा अफसर के वालों विद्यार्थियों पॉक्सो एक्ट के डॉक्यूमेंट्री फिल्म भी दिखाई गई। जिला कानूनी सेवा अथॉरिटी श्री मुक्तसर साहब के सकत्र श्रीमती हरप्रीत कौर ने यह भी दसिया कि लग रही नैशनल लोक अदालत मीटिंग 9/9/2023 में वध तो वध केस उथे लगाए जाएंगे। उसके अपने केस का लोक अदालत में निपटारा कराने के लिए वह संबंधित अदालत को दरखास्त देकर अपने केस का निपटारा भी करवा सकते हैं। किसी भी तरह की कानूनी सहायता के लिए टोल फ्री नंबर 1960 भी संपर्क किया जा सकता है। अज ये जो फंक्शन रखा हुआ है ये यूथ लिए है, तो ये मोस्टली यही दसिया जा रहा है कि अपनी यूथ अपना कंट्री छड़ के बाहर जाके सैटल होने के बारे सोचने लग जाते और बहुत छोटी उम्र के ही उन्होंने मन में यह गल आ जाती है कि असी बाहर जाना कैनेडा जाना उ जाके सैटल होना है। उत्थे चाहे पता नहीं उन्होंने जिंदगी किस तरह की निकलनी है, लेकिन उन्होंने मन में शुरू तो ही यह गल भर दी जाती है जो उन्होंने आस पास का माहौल देख के इदा का बन जाना पैदा है। तुसीं इह देखो कि यह प्लस टू है जिहड़ी, प्लस टू सिर्फ एक मिनीम क्वालिफिकेशन है आइल्स लई, जे इह भी ना हुंदी तां मे भी लोग इदों भी पहलां अपनी तैयारी करनी शुरू कर देण जाण लई। मैं इहनां नूं इही मैसेज दऊंगी कि प्लीज़ अपनी कंट्री का जो भी थोड़ा सक्सैस रेट है जां जो भी थोड़े अपनी कंट्री तुसीं दे सकदे हो वह बाहर जाके ना दवो, क्योंकि थोड़े देश नूं भी थोड़ी बोनी जरूरत है। अपना जो भी थोड़े विच थोड़ी काबिलियत है वो तुसी बाहरले देश में जाके दे रहे हो, तो अपनी कंट्री बारे भी थोनू सोचना चाहिए, अपने माँ बाप बारे सोचना चाहिए जिहड़े कि इन्ने पैसे लगा के थोनू बाहर भेज रहे हैं। उन्हां पैसों नाल ही तुसी इत्थे रह के भी बहुत कुछ कर सकते हो। ये सिर्फ एक अवेयरनैस की लोड़ है। बाकी मैनू भी इत्थे आके अच्छा लग्या, मैडम ने दस्सिया जिस तरह कि अपना किस तरह अपने आप नू अपने मोल्ड करना चाहिए, अपने सोच नू मोल्ड करना चाहिए। तो बाकी मैनू तो जिन्ना कोई नॉलेज सी ठीक है, बाकी तुसी इधर पुछो इन्हां नू। ਸਾਡੇ ਯੂਥ ਨੂੰ ਆਲਰਾਊਂਡ ਡਿਵੈਲਪਮੈਂਟ ਦੀ ਲੋੜ ਹੈ ਕਿ ਹਰ ਪੱਖ ਤੋਂ ਉਹਨਾਂ ਦਾ ਜਿਹੜਾ ਹੈ ਡਿਵੈਲਪਮੈਂਟ ਹੋਵੇ। ਇਹਦੇ ਲਈ ਜਿੰਨੀਆਂ ਵੀ ਐਜੂਕੇਸ਼ਨਲ ਇੰਸਟੀਚਿਊਟਸ ਹੈਗੇ ਆ ਬਹੁਤ ਜ਼ਰੂਰੀ ਹੈ ਉਹਨਾਂ ਲਈ ਕਿ ਬੱਚਿਆਂ ਨੂੰ ਦਾ ਹਰ ਪ੍ਰਤਿਭਾ ਹਰ ਪੱਖ ਤੋਂ ਉਜਾਗਰ ਕੀਤੀ ਜਾਵੇ, ਉਹਨਾਂ 'ਤੇ ਧਿਆਨ ਦਿੱਤਾ ਜਾਵੇ। ਸਿਰਫ ਐਜੂਕੇਸ਼ਨ ਜਿਹੜੀ ਕਿਤਾਬੀ ਗਿਆਨ ਹੈ ਇਸ ਤੋਂ ਅਸੀਂ ਅੱਗੇ ਵਧੀਏ। ਬੱਚੇ ਜੋ ਬਾਹਰ ਜਾ ਰਹੇ ਹੈ ਬ੍ਰੇਨ ਡਰੇਨ ਹੋ ਰਿਹਾ ਹੈ, ਸਾਡੇ ਬਹੁਤ ਜੋ ਇੰਟੈਲੀਜੈਂਟ ਅਤੇ ਅੱਛੇ ਬੱਚੇ ਹੈ ਉਹ ਸਾਰੇ ਬਾਹਰ ਜਾ ਰਹੇ ਹੈ। ਇਹਦੇ ਨਾਲ ਸਾਡੀ ਕੰਟਰੀ ਨੂੰ ਬਹੁਤ ਲੋਸ ਹੈ। ਇਹ ਜਿਹੜਾ ਲੋਸ ਹੈ ਟੂ ਫੋਲਡ ਹੈ, ਇੱਕ ਸਾਡਾ ਜਿਹੜਾ ਬਹੁਤ ਮਿਹਨਤ ਨਾਲ ਕਮਾਇਆ ਹੋਇਆ ਪੈਸਾ ਹੈ ਉਹ ਬਾਹਰ ਜਾ ਰਿਹਾ, ਅਤੇ ਪਲੱਸ ਜੋ ਉੱਥੇ ਉਹ ਐਜੂਕੇਸ਼ਨ ਦਾ ਜੋ ਪੱਧਰ ਹੈ ਉਹ ਇੱਥੇ ਨਾਲੋਂ ਕੋਈ ਬਹੁਤ ਵਧੀਆ ਨਹੀਂ ਹੈ। ਸਾਡਾ ਐਜੂਕੇਸ਼ਨ ਬਹੁਤ ਅੱਛਾ ਹੈ, ਇੱਥੋਂ ਦੀ ਜਿਹੜੀ ਐਜੂਕੇਸ਼ਨ ਪੜ੍ਹ ਕੇ ਜੋ ਬੱਚੇ ਹੈ ਪੂਰੀ ਐਜੂਕੇਸ਼ਨ ਲੈ ਕੇ ਜੋ ਬਾਹਰ ਜਾਂਦੇ ਆ ਉਹਨਾਂ ਨੂੰ ਉੱਥੇ ਜਾ ਕੇ ਅੱਛੀਆਂ ਜੋਬਸ ਮਿਲਦੀਆਂ। ਜਿਹੜੇ ਪਲੱਸ ਟੂ ਕਰਕੇ 10th ਕਰਕੇ ਪੜ੍ਹਨ ਜਾਂਦੇ ਹੈਗੇ ਮੀਨੀਅਲ ਕੰਮ ਕਰਦੇ ਨੇ, ਬਿਲਕੁਲ ਜੋ ਲੇਬਰ ਟਾਈਪ ਕੰਮ ਕਰਦੇ ਨੇ ਕਿ ਜੋ ਕਿ ਬਹੁਤ ਵਧੀਆ ਗੱਲ ਨਹੀਂ ਹੈ। ਉਹਨਾਂ ਦੀ ਨਾ ਪੜ੍ਹਾਈ ਪ੍ਰੋਪਰਲੀ ਹੋ ਪਾ ਰਹੀ ਹੈ ਨਾ ਕੋਈ ਡਿਵੈਲਪਮੈਂਟ ਪ੍ਰੋਪਰ ਹੋ ਪਾ ਰਹੀ। ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜੇ ਬੱਚਿਆਂ ਨੇ ਪੜ੍ਹਨ ਵੀ ਜਾਣਾ ਹੈ ਬਾਹਰ ਤਾਂ ਜੋ ਬੇਸਿਕ ਐਜੂਕੇਸ਼ਨ ਹੈ ਇੱਥੇ ਕੰਪਲੀਟ ਕਰਕੇ ਜਾਣ ਤਾਂ ਕਿ ਉੱਥੇ ਜਾ ਕੇ ਲੇਬਰ ਨਾ ਕਰਨੀ ਪਏ। ਕੱਲ੍ਹ ਪੰਜਾਬ ਜਿਹੜਾ ਨਸ਼ਾ ਦੇ ਦੌਰ ਵਿੱਚ ਮਿਲ ਰਿਹਾ,
ਨੌਜਵਾਨਾਂ ਕੋਲ ਜੌਬ ਨਹੀਂ ਤਾਂ ਕਿਵੇਂ ਜਿਹੜਾ ਹੈਗਾ ਨਸ਼ਿਆਂ ਤੋਂ ਮੁੜਿਆ ਜਾ ਸਕਦਾ ਹੈ ਕੋਈ ਪੂਰੀ ਪ੍ਰਕਿਰਿਆ ਦੇਖੋ ਨਸ਼ਾ ਜਿਹੜਾ ਹੁਣ ਪੰਜਾਬ ਨੂੰ ਪੂਰੀ ਤਰ੍ਹਾਂ ਘੇਰ ਚੁੱਕਿਆ ਹੈ ਇਹਦੇ ਵਿੱਚ ਪੰਜਾਬ ਹੀ ਨਹੀਂ ਪੂਰਾ ਇੰਡੀਆ ਆ ਗਿਆ ਨਸ਼ਿਆਂ ਦੇ ਵਿੱਚ ਜਾਣ ਦਾ ਮੇਨ ਕਾਰਨ ਇਹ ਹੈ ਕਿ ਜਿੱਦਾਂ ਪੰਜਾਬ ਇੱਕ ਅਮੀਰ ਸੂਬਾ ਹੈ ਲੋਕਾਂ ਕੋਲ ਰਿਸੋਰਸਿਸ ਹੈ ਕਿ ਉਹ ਨਸ਼ਾ ਖਰੀਦ ਸਕਣ ਅਤੇ ਇਸ ਤੋਂ ਇਹ ਵੀ ਪਤਾ ਲੱਗਦਾ ਹੈ ਕਿ ਜਦੋਂ ਸਾਡੇ ਕੋਲ ਸੋਰਸਿਸ ਨਸ਼ਾ ਖਰੀਦਣ ਦੇ ਹੈ ਤਾਂ ਉਹ ਵਾਲੇ ਸੋਰਸਿਸ ਨੂੰ ਅਸੀਂ ਅੱਛੇ ਕੰਮਾਂ ਲਈ ਵੀ ਯੂਟੀਲਾਈਜ਼ ਕਰ ਸਕਦੇ ਹਾਂ ਇੱਥੇ ਰੋਜ਼ਗਾਰ ਕ੍ਰੀਏਟ ਕਰਨ ਦੀ ਬਹੁਤ ਜ਼ਰੂਰਤ ਹੈ ਜਿਸ ਤਰ੍ਹਾਂ ਸਾਡਾ ਮੁਕਤਸਰ ਸ਼ਹਿਰ ਹੈ ਮੈਨੂੰ ਨਹੀਂ ਲੱਗਦਾ ਵੀ ਇੱਥੇ BA ਕਰਕੇ ਜਾਂ ਪਲੱਸ ਟੂ ਕਰਕੇ ਕਿਸੇ ਵੀ ਬੱਚੇ ਨੂੰ ਅੱਛੀ ਨੌਕਰੀ ਮਿਲੇ ਉਹ ਕਿਉਂ ਨਹੀਂ ਮਿਲ ਸਕਦੀ ਕਿਉਂਕਿ ਨਾ ਇੱਥੇ ਕੋਈ ਫੈਕਟਰੀ ਹੈ ਨਾ ਹੀ ਕੋਈ ਇਸ ਤਰ੍ਹਾਂ ਦਾ ਰਿਸੋਰਸ ਹੈ ਕਿ ਜਿੱਥੇ ਬੱਚਾ ਪਲੱਸ ਟੂ ਕਰਕੇ ਕੋਈ ਨੌਕਰੀ ਕਰ ਸਕੇ ਸਰਕਾਰ ਨੂੰ ਇਸ ਪਾਸੇ ਧਿਆਨ ਦੇਣ ਦੀ ਬਹੁਤ ਲੋੜ ਹੈ ਸਿਰਫ ਜੋ ਨਸ਼ਾ ਕਰ ਰਹੇ ਹੈ ਜਾਂ ਨਸ਼ਾ ਵੇਚ ਰਹੇ ਹੈ ਉਹਨਾਂ ਨੂੰ ਫੜ ਕੇ ਸਮੱਸਿਆ ਦਾ ਹੱਲ ਨਹੀਂ ਹੋਏਗਾ ਇਹਦਾ ਹੱਲ ਉਦੋਂ ਹੋਏਗਾ ਜਦੋਂ ਬੱਚੇ ਆਪਣੇ ਮਨ 'ਚ ਧਾਰਨਗੇ ਕਿ ਅਸੀਂ ਨਸ਼ਾ ਨਹੀਂ ਕਰਨਾ ਉਹ ਉਦੋਂ ਹੋਏਗਾ ਜਦੋਂ ਅਸੀਂ ਉਹਨਾਂ ਨੂੰ ਅੱਛਾ ਰੁਜ਼ਗਾਰ ਦੇਵਾਂਗੇ ਇੱਥੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਬਹੁਤ ਜ਼ਰੂਰਤ ਹੈ ਪੰਜਾਬ ਦੀ ਜਿਹੜੀ ਹਾਇਰ ਐਜੂਕੇਸ਼ਨ ਆ ਅੱਜ ਜਿਹੜੀ ਉਹ ਬੰਦ ਹੋਣ ਦੀ ਗੱਲ ਤੇ ਬਹੁਤ ਸਾਰੇ ਕਾਲਜ ਜਿਹੜੇ ਆ ਪੰਜਾਬ ਦੇ ਵਿੱਚੋਂ ਜੀ ਬੰਦ ਹੋ ਰਹੇ ਬੱਚੇ ਬਾਹਰ ਜਾ ਰਹੇ ਆ ਕਿਵੇਂ ਜਿਹੜਾ ਇਹਨਾਂ ਬੱਚਿਆਂ ਨੂੰ ਜਿਹੜਾ ਹੈਗਾ ਸਾਡੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਵੀ ਰਹਿ ਕੇ ਐਜੂਕੇਸ਼ਨ ਕਿਵੇਂ ਮੁੜੇ ਜਾ ਸਕਦਾ ਜੀ ਇੱਕ ਭੇੜਚਾਲ ਹੋ ਗਈ ਹੈ ਕਿ ਬੱਚਿਆਂ ਨੂੰ ਬਾਹਰ ਭੇਜ ਦਿਓ ਪੇਰੈਂਟਸ ਦਾ ਇੱਦਾਂ ਲੱਗਦਾ ਵੀ ਅੱਖਾਂ ਉਹਨਾਂ ਨੂੰ ਕਰ ਦਿਓ ਉੱਥੇ ਜਾ ਕੇ ਜੋ ਮਰਜ਼ੀ ਕਰੋ ਜੋ ਕਿ ਇੱਕ ਸਹੀ ਤਰੀਕਾ ਨਹੀਂ ਇੱਥੇ ਸਾਡੇ ਐਜੂਕੇਸ਼ਨਲ ਇੰਸਟੀਚਿਊਟ ਫੋਰਨ ਜਿਹੜੇ ਉਹ ਬਹੁਤ ਹੀ ਲੋ ਕਲਾਸ ਕਾਲਜਿਸ 'ਚ ਜਾ ਕੇ ਐਡਮਿਸ਼ਨ ਲੈਂਦੇ ਉੱਥੇ ਨਾਲੋਂ ਇੱਥੇ ਦੀ ਐਜੂਕੇਸ਼ਨ ਜ਼ਿਆਦਾ ਬੈਟਰ ਹੈ ਇਸ ਕਰਕੇ ਪੇਰੈਂਟਸ ਨੂੰ ਚਾਹੀਦਾ ਹੈ ਕਿ ਉਹ ਇੰਨੇ ਪੈਸੇ ਲਗਾ ਕੇ ਆਪਣੇ ਬੱਚਿਆਂ ਨੂੰ ਫੋਰਨ ਕੰਟਰੀਜ਼ ਦੇ ਵਿੱਚ ਲੇਬਰ ਨਾ ਬਣਾਉਣ ਸਗੋਂ ਇੱਥੇ ਬੱਚੇ ਦੀ ਦੇਖਭਾਲ ਅੱਛੀ ਤਰ੍ਹਾਂ ਕਰਨ ਇੱਥੇ ਬੱਚੇ 'ਤੇ ਮਿਹਨਤ ਕਰਨ ਉਹਦੀ ਐਜੂਕੇਸ਼ਨ 'ਤੇ ਧਿਆਨ ਦੇਣ ਕਿਉਂਕਿ ਬੱਚੇ ਬਾਹਰ ਜਾ ਰਹੇ ਇਸ ਕਰਕੇ ਪ੍ਰਾਈਵੇਟ ਕਾਲਜਿਸ ਬਹੁਤ ਹੀ ਸਪੀਡ ਨਾਲ ਬੰਦ ਹੋ ਰਹੇ ਹਨ ਕਿਉਂਕਿ ਉੱਥੇ ਐਡਮਿਸ਼ਨਸ ਹੋ ਹੀ ਨਹੀਂ ਰਹੇ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਹੀ ਅਪੀਲ ਕਰੂੰਗੀ ਕਿ ਆਪਾਂ ਨੂੰ ਆਪਣਾ ਐਜੂਕੇਸ਼ਨ ਸਿਸਟਮ ਬਚਾਉਣ ਦੀ ਬਹੁਤ ਲੋੜ ਹੈ ਇਹ ਪ੍ਰਾਈਵੇਟ ਇੰਸਟੀਚਿਊਟ ਜੋ ਬੰਦ ਹੋ ਰਹੇ ਨੇ ਇਹ ਇੱਕ ਖਤਰੇ ਦੀ ਘੰਟੀ ਹੈ ਕਿ ਜਿਹੜਾ ਪੰਜਾਬ ਦਾ ਯੂਥ ਹੈ ਉਹ ਗਲਤ ਰਸਤੇ 'ਤੇ ਤੁਰ ਪਿਆ ਮੇਰੀ ਸਰਕਾਰ ਨੂੰ ਵੀ ਅਪੀਲ ਹੈ ਕਿ ਉਹ ਇਸ ਵਿਸ਼ੇ ਦੇ ਉੱਤੇ ਭਰਪੂਰ ਧਿਆਨ ਦੇਣ ਇੱਥੇ ਕੁਆਲਿਟੀ ਐਜੂਕੇਸ਼ਨ ਦੇਣ ਜਿਹੜਾ ਬੱਚੇ ਪੜ੍ਹਾਈ ਛੱਡ ਜਾਂਦੇ ਹੈਗੇ ਆ ਉਹਨਾਂ ਨੂੰ ਦੁਬਾਰਾ ਐਜੂਕੇਸ਼ਨ ਲਾਈਨ ਵਿੱਚ ਪਾਉਣ ਦੀ ਬਹੁਤ ਜ਼ਰੂਰੀ ਹੈ ਜਿਹਦਾ ਲੋਗੋ ਹੀ ਹੈ ਕਿ ਇਨਸਾਫ ਸਭਨਾਂ ਲਈ ਇਸ ਡਿਪਾਰਟਮੈਂਟ ਦਾ ਇਹੀ ਕੋਸ਼ਿਸ਼ ਹੈ ਕਿ ਹਰ ਬੰਦੇ ਨੂੰ ਇਨਸਾਫ ਮਿਲੇ ਅਤੇ ਉਹਦਾ ਜੋ ਰਸਤਾ ਹੈ ਇਨਸਾਫ ਦਾ ਉਹ ਸੁਖਾਲਾ ਹੋ ਸਕੇ ਉਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਜਿਹੜੇ ਪਿਛੜੇ ਹੋਏ ਵਰਗ ਨੇ ਅਨੁਸੂਚਿਤ ਜਨਜਾਤੀਆਂ ਨੇ ਔਰਤਾਂ ਨੇ ਗਰੀਬ ਤਬਕਾ ਹੈ SC ST ਹੈ ਅਤੇ ਜਿਨ੍ਹਾਂ ਦੀ ਆਮਦਨ 3000 ਰੁਪਏ ਤੋਂ ਘੱਟ ਹੈ ਸਲਾਨਾ ਉਹਨਾਂ ਸਾਰਿਆਂ ਨੂੰ ਅਸੀਂ ਮੁਫਤ ਕਾਨੂੰਨੀ ਸਹਾਇਤਾ ਦਿੰਦੇ ਹਾਂ ਉਹਨਾਂ ਦਾ ਕੋਈ ਵੀ ਕੇਸ ਹੋਵੇ ਉਹ ਸਾਡੇ ਦਫ਼ਤਰ ਆਣ ਉਹ ਕੁਆਲੀਫਾਈ ਕਰਦੇ ਹੈ ਕਿ ਅਸੀਂ ਉਹਨਾਂ ਨੂੰ ਮੁਫਤ ਕਾਨੂੰਨੀ ਸਹਾਇਤਾ ਦਈਏ ਇਹਦੇ ਵਿੱਚ ਸਹਾਇਤਾ ਦੇ ਵਿੱਚ ਸਲਾਹ ਵੀ ਹੈ ਅਤੇ ਅਸੀਂ ਵਕੀਲ ਵੀ ਕਰਕੇ ਦਿੰਦੇ ਹਾਂ ਅਤੇ ਉਹਨਾਂ ਦਾ ਪੂਰਾ ਕੇਸ ਬਗੈਰ ਕਿਸੇ ਖਰਚੇ 'ਤੇ ਟੜਿਆ ਜਾਂਦਾ ਦੇਖੋ ਸਾਲ ਵਿੱਚ 4 ਵਾਰ ਲੋਕ ਅਦਾਲਤ ਲੱਗਦੀ ਹੈ ਹੁਣ ਜਿਹੜੀ ਲੋਕ ਅਦਾਲਤ ਹੈ 9-9 ਨੂੰ ਲੱਗੇਗੀ 9th September ਅਤੇ ਮੇਰੀ ਸਾਰਿਆਂ ਨੂੰ ਅਪੀਲ ਹੈ ਸਾਰੀ ਜਨਤਾ ਨੂੰ ਕਿ ਉਹ ਲੋਕ ਅਦਾਲਤ ਵਿੱਚ ਜਿੰਨਾ ਦੇ ਵੀ ਕੇਸ ਚੱਲਦੇ ਨੇ ਉਹ ਪਹੁੰਚਣ ਜਿੰਨਾ ਦੇ ਹਲੇ ਝਗੜੇ ਚੱਲ ਰਹੇ ਹਨ ਅਦਾਲਤ ਵਿੱਚ ਨਹੀਂ ਪਹੁੰਚੇ ਉਹ ਸਾਨੂੰ ਐਪਲੀਕੇਸ਼ਨ ਦੇ ਕੇ ਆਪਣਾ ਕੇਸ ਲਗਵਾ ਸਕਦੇ ਨੇ ਅਸੀਂ ਦੂਸਰੀ ਪਾਰਟੀਜ਼ ਨੂੰ ਨੋਟਿਸ ਕਰਾਂਗੇ ਅਤੇ ਲੋਕ ਅਦਾਲਤ ਵਿੱਚ ਬਗੈਰ ਕੇਸ ਕੀਤੇ ਆ ਉਹਨਾਂ ਦਾ ਮਸਲਾ ਹੱਲ ਹੋ ਸਕਦਾ ਹੈ ਅਤੇ ਜਿੰਨਾਂ ਦੇ ਕੇਸ ਚੱਲਦੇ ਪਏ ਨੇ ਉਹ ਆਪਣੇ ਆਪਣੇ ਜੱਜ ਸਾਹਿਬਾਨ ਨੂੰ ਇੱਕ ਐਪਲੀਕੇਸ਼ਨ ਦੇ ਦੇਣ ਜਾਂ ਓਰਲ ਰਿਕੁਐਸਟ ਕਰ ਦੇਣ ਤਾਂ ਉਹਨਾਂ ਦਾ ਕੇਸ ਟੇਕਅਪ ਹੋਊਗਾ 9-9 ਨੂੰ ਲੋਕ ਅਦਾਲਤ ਦਾ ਲਾਭ ਇਹ ਹੈ ਕਿ ਉਸ ਦਿਨ ਉਹ ਜੱਜ ਆਪਣੇ ਪੈਡੈਸਟਲ 'ਤੇ ਨਹੀਂ ਬੈਠਦਾ ਉਹ ਆ ਕੇ ਆਮ ਲੋਕਾਂ 'ਚ ਬੈਠ ਜਾਂਦਾ ਹੈ ਲੋਕਾਂ ਦੀ ਅਦਾਲਤ ਬਣ ਜਾਂਦਾ ਹੈ ਉਹ ਥੱਲੇ ਜਿੱਥੇ ਸਾਰਿਆਂ ਦੀ ਕੁਰਸੀਆਂ ਲੱਗੀਆਂ ਉੱਥੇ ਉੱਤਰ ਕੇ ਆ ਕੇ ਬੈਠਦਾ ਅਤੇ ਸਾਰਿਆਂ ਦਾ 1-to-1 ਆਪਣੀ ਕੋਈ ਵੀ ਗੱਲ ਹੈ ਕੋਈ ਵੀ ਲਿਟੀਗੈਂਟ ਹੈ ਜਿਹਦਾ ਵੀ ਕੇਸ ਚੱਲਦਾ ਉਹ ਆਪਣੀ ਗੱਲ ਦੱਸ ਸਕਦਾ ਜੱਜ ਸਾਹਿਬ ਨੂੰ ਅਤੇ ਦੋਨੋਂ ਪਾਰਟੀਆਂ ਦਾ ਸਮਝੌਤਾ ਕਰਾ ਕੇ ਅਤੇ ਮਸਲੇ ਦਾ ਹੱਲ ਕੀਤਾ ਜਾਂਦਾ ਕੋਰਟ ਵੀ ਫੀਸ ਜਿਹੜੀ ਹੈ ਵਾਪਸ ਹੋ ਜਾਂਦੀ ਹੈ ਝਗੜਾ ਹਮੇਸ਼ਾ ਲਈ ਮੁੱਕ ਜਾਂਦਾ ਦੋਨੋਂ ਪਾਰਟੀਆਂ ਦੀ ਜਿੱਤ ਹੁੰਦੀ ਹੈ ਕਿਉਂਕਿ ਇਸ 'ਚ ਕੋਈ ਵੀ ਨਹੀਂ ਹਾਰਦਾ ਸਮਝੌਤਾ ਹੁੰਦਾ ਅਤੇ ਜਿਹੜਾ ਲੋਕ ਅਦਾਲਤ ਵਿੱਚ ਫੈਸਲਾ ਹੁੰਦਾ ਹੈ ਵਾਰਡ ਪਾਸ ਹੁੰਦਾ ਹੈ ਉਹਦੀ ਕੋਈ ਅਪੀਲ ਦਲੀਲ ਵੀ ਨਹੀਂ ਹੈ ਤਾਂ ਮਸਲਾ ਹਮੇਸ਼ਾ ਲਈ ਹੱਲ ਹੋ ਜਾਂਦਾ ਏਵਨ ਪੰਜਾਬੀ ਟੀਵੀ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਵਿਸ਼ੇਸ਼ ਰਿਪੋਰਟ ਫ੍ਰੀ ਲੀਫ ਆਯੁਰਵੈਦਿਕ ਆਇਲ 125 ਬਿਮਾਰੀਆਂ ਦਾ ਸੰਪੂਰਨ ਇਲਾਜ ਜਿਵੇਂ ਗਠੀਆ ਸਰਵਾਈਕਲ
माइग्रेन अते शरीर विच किसे भी किस्म दी दर्द क्यों ना हुंदी होवे, इत्थों तक कि ब्लॉकेज दे नाल बनियां कई बीमारियां दा इक्को एक इलाज है फ्री रिलीफ आयुर्वैदिक ऑयल, यानी कि 125 बीमारियां दा संपूर्ण इलाज। फ्री रिलीफ विजिलैक्स वेट लूज, मोटापे तो परेशान होण दी जरूरत नहीं, वजन घटाओ ते खुश हो जाओ। फ्री रिलीफ पावर, मर्दाना कमजोरी नू खत्म करदा है ते नरक भरी जिंदगी विच लियांदा है रौनक। फ्री रिलीफ पावर, कब्ज तो परेशान होण दी हुण जरूरत नहीं है, कब्ज तो छुटकारा पाउण लई आ गया कब्ज हर चूरन। कब्ज हर चूरन नू अपनाओ ते कब्ज तो छुटकारा पाओ। हुण तक लखां मरीज लै चुके ने फायदा। वधेरे जानकारी लई तुसी संपर्क कर सकते हो 9478484087। नंबर एक बार फिर तुसी नोट कर सकते हो 9478484087।